ਜਰਾ ਤੁਸੀਂ ਇਹ ਮੈਨੂੰ ਵੀ ਪੈ ਜਾਂਦਾ ਐ ਵੇਖੋ ਨਾ ਕਿੱਡਾ ਹੁਸ਼ਿਆਰ ਐ ਤੇ ਇਹ ਵੀ ਮੈਂ ਤੁਹਾਨੂੰ ਦੱਸ ਦੇਵਾਂ 2 ਦਿਨ ਪਹਿਲਾਂ ਇਹਨੂੰ ਮੈਂ ਮੱਛੀ ਖਵਾਈ ਤੇ ਮੈਂ ਆਖਿਆ ਮੈਨੂੰ ਮੱਛੀ ਜ਼ਰਾ ਖਵਾ ਕੇ ਨਾ ਇਹ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਸ਼ੌਕੀਨ ਨਿਕਲਿਆ ਇਹਨੇ ਮੱਛੀ ਬਾਬਾ ਜੀ ਐਸੀ ਖਾਧੀ ਕਿ ਇਹ ਹੁਣ ਮੈਨੂੰ ਹੀ ਚੱਕ ਵੱਢਣ ਲੱਗ ਪਿਆ ਮੈਂ ਪਿਆ ਵਾਂ ਤੇ ਮੇਰੇ ਪੈਰਾਂ ਨੂੰ ਪੈ ਜਾਂਦਾ ਤੇ ਲਓ ਜੀ ਅੱਜ ਮੈਨੂੰ ਖਵਾਉਣ ਲੱਗਿਆ ਜੇ ਕੈਫੇ ਬਿਸਕਿਟ ਕੈਫੇ ਬਿਸਕੁਟ ਇਹਦੇ ਵੇਖੋ ਕਿੰਨਾ ਹੈ ਹੈ ਕਿੰਨਾ ਹੁਸ਼ਿਆਰ ਹੀ ਬੜਾ ਹੁਸ਼ਿਆਰ ਹੈ ਇਹਦਾ ਨਾਮ ਰੱਖਿਆ ਜੇ ਸ਼ੇਰੂ ਤੇ ਸ਼ੇਰੂ ਇੱਧਰ ਵੇਖੋ ਓਏ ਇੱਧਰ ਇਹ ਕੈਫੇ ਖਾਣਾ ਹੀ ਇਹ ਕੈਫੇ ਬਿਸਕਿਟ ਇੱਧਰ ਵੇਖੋ ਇਹਨੂੰ ਵੀ ਕੈਫੇ ਦਾ ਪਤਾ ਹੈਗਾ ਜੀ ਹੈ ਚਸਕੋਲਾ ਬੜਾ ਹੈਗਾ ਜੀ ਇਹ ਵੇਖੇ ਜੀ ਹੁਣ 5 ਘੰਟਿਆਂ ਦਾ ਚੱਲ ਬਾਹਰ ਆ ਜਾ ਬਾਹਰ ਆ ਜਾ ਇੱਧਰੋਂ ਦੀ ਚਾਚਾ ਇੱਧਰੋਂ ਦੀ ਆ ਬਾਹਰ ਐ ਸ਼ੇਰੂ ਐ ਵੇਖਿਆ ਆਇਆ ਜਣਾ ਸ਼ੇਰੂ ਬਿਸਕੁਟ ਖਾਣਾ ਆ ਲੈ ਆ ਲੈ ਭੱਜ ਗਿਆ ਨਾ ਇਹ ਸਮਝੋ ਇਹ ਭੱਜਦਾ ਨਹੀਂ ਹੈ ਇਹ ਬਸ ਲੈ ਕੇ ਨਿਕਲ ਗਿਆ ਕਿਧਰੇ ਮੈਂ ਮੰਗਣ ਵਾਲਾ ਸ਼ੇਰੂ ਆ ਜਾ ਇੱਧਰ ਓਏ ਇੱਧਰ ਆ ਇੱਧਰ ਇੱਧਰ ਸ਼ੇਰੂ ਸ਼ੇਰੂ ਪਾਣੀ ਪੀਂਦਾ ਪੈ ਜਾਵੇ ਮੇਰੇ ਸ਼ੇਰੂ ਦਾ ਸਵਿਮਿੰਗ ਪੂਲ ਥੱਲੇ ਡੱਬਾ ਰੱਖਿਆ ਉਹ ਪੈਪ ਲੀਕ ਕਰਦਾ ਨਾ ਉੱਥੋਂ ਪਾਣੀ ਵੀ ਡਿੱਗਦਾ ਥੋੜ੍ਹਾ ਥੋੜ੍ਹਾ ਅਤੇ ਤਾਜ਼ਾ ਪਾਣੀ ਠੰਡਾ ਪੀਂਦਾ ਇੱਥੇ ਅੱਛਾ ਖੁਸ਼ ਬੜਾ ਜੀ ਖੁਸ਼ ਬੜਾ ਜੀ ਹੁਣ ਵੇਖਦੇ ਹਾਂ ਆਉਣਾ ਆਉਂਦਾ ਆ ਜਾ ਬਈ ਆ ਜਾ ਹੱਲ ਗੱਲ ਨਹੀਂ ਸੁਣਦਾ ਇੱਧਰ ਆ ਜਾ ਇੱਧਰ ਆ ਜਾ ਨਹੀਂ ਤਾਂ ਮੈਂ ਚੱਲਿਆ ਹੀ ਫਿਰ ਮੈਂ ਚੱਲ ਆ ਲੈ ਇਹੋ ਹੀ ਤਾਂ ਆਜ਼ਾਦੀ ਹੈ ਇਹੋ ਹੀ ਆਜ਼ਾਦੀ ਜਾਨਵਰ ਚੱਲ ਆ ਜਾ ਅੱਜ ਜੀ ਨਾਰਾਜ਼ ਹੈਗਾ ਮੇਰੇ ਨਾਲ ਇਹਨੂੰ ਲੇਟ ਛੱਡਣਾ ਨਾ ਮੱਛੀ ਨਹੀਂ ਨਾ ਖਵਾਈ ਅੱਜ ਮੈਂ ਇਹਦੇ ਵਾਸਤੇ ਲਿਆਵਾਂਗਾ ਮੱਛੀ ਲਓ ਜੀ ਸਾਡਾ ਸ਼ੇਰੂ ਜਿਹੜਾ ਨਾ ਫਸ ਗਿਆ ਪਿੱਛੇ ਅਤੇ ਇਹ ਵੇਖੋ ਕਿੱਥੇ ਫਸਿਆ ਜੇ ਐਵੇਂ ਉਹ ਫਸਿਆ ਖੜਾ ਜੀ ਹੈ ਨਿਕਲਿਆ ਜੀ ਤੈਨੂੰ ਕਿਹਨੇ ਕਿਹਾ ਸੀ ਵੀ ਤੂੰ ਉੱਤੇ ਜਾ ਹੈ ਤੈਨੂੰ ਕਿਹਨੇ ਕਿਹਾ ਸੀ ਉੱਤੇ ਜਾ ਹੈ ਤੈਨੂੰ ਸ਼ਰਮ ਸ਼ੁਰਮ ਨਹੀਂ ਆਉਂਦੀ ਇੱਧਰ ਇੱਧਰ ਤੈਨੂੰ ਕਿਹਨੇ ਕਿਹਾ ਸੀ ਉੱਤੇ ਜਾ ਮੱਛੀ ਤੁਸੀਂ ਵੇਖਿਆ ਜੇ ਕਿੱਡੇ ਸ਼ੌਕ ਨਾਲ ਖਾਂਦਾ ਬਾਹਰ ਵਿਕਦੀ ਹੈ ਨਾ 200 ਰੁਪਏ ਦੀ ਪਾਈ ਆ ਅਤੇ ਲਓ ਜਨਾਬ ਇਜਾਜ਼ਤ ਚਾਹਨਾ ਦੱਸਿਆ ਜੇ ਕਿ ਇਹ ਵਲੋਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਛੋਟਾ ਜਿਹਾ ਅਤੇ ਇਨਸ਼ਾ ਅੱਲਾਹ ਤਾਲਾ ਨਵੇਂ ਵਲੋਗ ਫਿਰ ਤੁਹਾਡੇ ਨਾਲ ਮੁਲਾਕਾਤ ਹੋਵੇਗੀ ਆਪਣੇ ਜਾਨਵਰ ਦੇ ਬਾਰੇ 'ਚ ਮੈਨੂੰ ਦੱਸਿਆ ਜੇ ਕਿ ਤੁਹਾਡੇ ਕੋਲ ਕਿਹੜੀ ਕਿਹੜੀ ਜਾਨਵਰ